दोस्तों है सियालकोट सिटी के बोर्ड लगे ये लिखा श्रीनगर 236 किलोमीटर जम्मू 48 सचीदगढ़ 17 किलोमीटर इतों। लो जी दोस्तों प्लेटफॉर्म में फिर रहा एक साइड लगे सियालकोट कैंट का बोर्ड तो यह प्लेटफॉर्म तुम घा उग गया इस तरह जिस तरह कोई पैली है ऐ जनाब वेखो जी वो उत्ते बिल्डिंग के उत्ते भी लिखे अज भी सियालकोट छाउनी ए देख लो जी उत्ते लिखा एक गार्डर है उत्ते लिखा जी डॉलेस स्टील 1905 NWR नॉर्थ वैसट रेलवे कितने गई फैक्ट्रिया यूके की फैक्ट्री तो कितने गए जनाब बनाने वाले तो कितने गए ये सफ़र करने वाले ऐ जे पिया सारा कुछ 1947 तो बाद बिल्कुल उजाड़ पई है जनाब ओए विन के अंदर पानी है कि नहीं खूह के अंदर पानी है कि नहीं हुने ही पता लग जाता ये दरखत उगे ने जी कितने गए स्टेशन मास्टर कितने गए उस दौर के गार्ड कितने गए ड्राइवर ए तिजोरी है करंसी रखने लिए अज वेखो की लिखा जी स्टील कंपनी लिमिटेड स्कॉटलैंड जो सिग्नल डाउन होंगे सन तो मैं चढ़ के सिर्फ वेख्या कि टुटता है कि नहीं मेरे भार ना लेकिन नहीं ओए जंदरा चेक करो जी लॉक चेक करो पता नहीं कि हाथा ना वजह है तो कितों का वजह इन्ह बरामद फिर के मैं उन्होंने बजुर्गों की याद आनी शुरू हो गई है जेडे 1947 तो पहले इतों सफ़र करते रहे हैं खा उन्हों का तलक किसी भी धर्म ना सी अज है नहीं। अस्सलाम वालेकुम दोस्तों मैं इस वे मौजूद हाँ सियालकोट कैंट रेलवे स्टेशन जिहड़ा कि बड़ा ही तारीखी स्टेशन है और इतों ट्रेन जम्मू जाती होंगी सी तो जम्मू तो इतने वापस आती होंगी सी इस स्टेशन अज भूत बंगला बन चुका है तो तुहानू हालने यादा शेयर करने हैं। दोस्तों है सियालकोट छौनी रेलवे स्टेशन जिहड़ा कि जम्मू लाइन पर वाक़ है तो इतने मैं तुहानू हालना कि अज स्टेशन किस साल के 1947 यादा शेयर करने 1947 तो ही आ स्टेशन बंद पिया जी। दोस्तों यह हूँ बिल्कुल मेरे लैफ्ट साइड के उत्ते प्लेटफॉर्म आ गया तो यह जी जगह मैं चल रहा वा इतने लाइना तो नज़र आ रही ने। यह स्टेशन बनाया गया सी खुलिया सी 1890 के क्लोज हो गया फिर 18 सितंबर 1947 जदों पाकिस्तान ते हिंदुस्तान अलग अलग मुल्क बन गए तो हंगामे बहुत ज़्यादा होने शुरू हो गए लिहाजा इस स्टेशन फिर बंद कर दिता तो उदों तो लैके हूँ तक सियालकोट तो जम्मू की जी रेलवे सर्विस है वो नहीं चल रही है। एक पुरानी तस्वीर है इस लाइन पर जो ट्रेन चलती सी लेकिन यह लाइन हूँ तुम देख सकते हो अपनी बहुत ज़्यादा बुरी हालत मौजूद है। यह हैगी है जी सियालकोट कैंट स्टेशन की बिल्डिंग उत्ते लिखा सियालकोट छौनी सियालकोट कैंट तो यह मेन बिल्डिंग तो यह थोड़ी नीवी हैगी है यानी कि सतह तो थोड़ी नीची है तो यह स्टैप्स ने बिल्डिंग तो तुम आके स्टैप्स चढ़ के मेरे राइट साइड पर प्लेटफॉर्म है जो हम बिल्कुल एक घास है वो प्लेटफॉर्म नज़र आ रहा है सारा प्लेटफॉर्म। दोस्तों जिस तरह कि मैं दसिया कि 1890 स्टेशन ओपन होया तो ये फासला है 27 मील या दूसरे लफ्जों 43 किलोमीटर 43 किलोमीटर का फासला है इस स्टेशन तो जम्मू तवी का तो यह जनाब ऐसे तुम देख सकते हो। इतने मैं थोड़ा जहा ऐड कर दाँगा कि जी रेलवे लाइन हैगी ना ये बेसिकली वजीराबाद तो ट्रेन चलती होंगी सी तो सियालकोट तक आती सी सियालकोट तो अगे फिर ट्रेन नारोवाल सैक्शन चली जाती सी लेकिन नारोवाल की बजाय ये सियालकोट तो एक होर लाइन इन्हें विचारती वो जाती सी जम्मू तो ये वाहद बरसगीर लाइन सी जी जम्मू नू जाती सी ईवन के इंडिया वाली साइड तो भी उस वेले कोई लाइन जी ना वो जम्मू दे विच नहीं सी आंदी वो बाद विच वो भी बरासता पठानकोट लाइन की जी कंस्ट्रक्शन हुई सी ए वाहद पहली लाइन हैगी सी जी बनाई गई सी। तो अज तुसी देखो जी ए पुराना छोटा जिहा ब्रिज स्टेशन के कोल सियालकोट वाली साइड मेरा मूँह है इस वेले तो मेरी बैक साइड पर सियालकोट कैंट स्टेशन ए सियालकोट सिटी इतों स्टार्ट हो जाता। दोस्तों जिहड़ा मैं स्टडी किया वो लिखा है कि ये जी पूरे पंजाब उदो लाइन विछी सी वो सैकेंड हैंड लोहे की लाइन बनी सी और 60 पौंड का वो साइज सी जबकि जी सियालकोट तो जम्मू वाली साइड पर लाइन विछी सी ये नवे लोहे की सी और जड़ा है ना वो साइज 75 पौंड जड़ा ना वो रख्या गया सी। यह देख लो जी उत्ते लिखा एक गार्डर है उत्ते लिखा जी डॉलेस स्टील
1905 NWR नॉर्थ वैसट रेलवे 75 LBS जिहड़ा मैं 75 तुहानू कहा है ਇਹ ਤਾਂ ਸਾਰੀ ਡਿਟੇਲ ਲਿਖੀ ਹੈ। ਇਹ ਨਵੇਂ ਲੋਹੇ ਦਾ ਜਿਹੜਾ ਨਾ ਇਹ ਗਾਰਡਰ ਬਣੇ ਸਨ। ਕਿਆ ਬਾਤ ਹੈ, ਵੇਖੋ ਜੀ ਐਜ ਪੇ ਕਿੱਥੇ ਗਈਆਂ ਉਹ ਫੈਕਟਰੀਆਂ, UK ਦੀ ਫੈਕਟਰੀ, ਅਤੇ ਕਿੱਥੇ ਗਏ ਜਨਾਬ ਬਣਾਉਣ ਵਾਲੇ, ਅਤੇ ਕਿੱਥੇ ਗਏ ਇਹਦੇ 'ਤੇ ਸਫ਼ਰ ਕਰਨ ਵਾਲੇ। ਐਜ ਪਿਆ ਸਾਰਾ ਕੁਛ 1947 ਤੋਂ ਬਾਅਦ ਹੈ, ਬਿਲਕੁਲ ਉਜਾੜ ਪਈ ਹੈ ਜਨਾਬ। ਅਤੇ ਇਹ ਵੇਖੋ ਉੱਥੇ ਝਾੜੀਆਂ। ਇਹ ਮੇਰਾ ਇਸ ਵੇਲੇ ਮੂੰਹ ਹੈਗਾ ਸਿਆਲਕੋਟ ਵਾਲੀ ਸਾਈਡ ਨੂੰ, ਅਤੇ ਬੈਕ ਸਾਈਡ 'ਤੇ ਵੀ ਸਿਆਲਕੋਟ ਛਾਉਣੀ। ਸਿਆਲਕੋਟ ਦੇ ਬੇਸਿਕਲੀ ਦੋ ਸਟੇਸ਼ਨ ਨੇ, ਇੱਕ ਸਿਆਲਕੋਟ ਜੰਕਸ਼ਨ ਜਿਹੜਾ ਮੇਨ ਅੱਜ ਵੀ ਬੜੀ ਅੱਛੀ ਹਾਲਤ 'ਚ ਚੱਲ ਰਿਹਾ, ਔਰ ਇਹ ਸਿਆਲਕੋਟ ਛਾਉਣੀ, ਇਹਦਾ ਨਾਂ ਡਾਲੋ ਵਾਲੀ ਸਟੇਸ਼ਨ ਹੁੰਦਾ ਸੀ, ਅਤੇ ਫਿਰ 1965 ਦੇ ਬਾਅਦ ਇਹ ਸਿਆਲਕੋਟ ਕੈਂਟ ਰੱਖਿਆ ਗਿਆ। ਲਓ ਜੀ ਦੋਸਤ, ਇਹ ਪਲੇਟਫਾਰਮ 'ਤੇ ਮੈਂ ਫਿਰ ਰਿਹਾ, ਇੱਕ ਸਾਈਡ 'ਤੇ ਲੱਗਿਆ ਇਹਦਾ ਸਿਆਲਕੋਟ ਕੈਂਟ ਦਾ ਬੋਰਡ, ਅਤੇ ਇਹ ਪਲੇਟਫਾਰਮ 'ਤੇ ਮੁਕਾ ਹੋ ਗਿਆ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਪੈਲੀ ਹੈ। ਅਤੇ ਇਹ ਜੀ ਬਿਲਡਿੰਗ, ਮੇਨ ਬਿਲਡਿੰਗ ਰਾਈਟ ਸਾਈਡ 'ਤੇ, ਇਹ ਥੋੜ੍ਹਾ ਜਿਹਾ ਵਿੱਚ ਰਸਤਾ ਹੈ, ਅਤੇ ਲੈਫਟ ਸਾਈਡ 'ਤੇ ਸੀੜੀਆਂ ਨੇ, ਅਤੇ ਸੀੜੀਆਂ ਦੇ ਉੱਤੇ ਚੱਲ ਕੇ ਫਿਰ ਪਲੇਟਫਾਰਮ ਹੈ। ਇਹ ਬਿਲਡਿੰਗ ਥੱਲੇ ਸੀ, ਅਤੇ ਇਹ ਸਟੈਪਸ ਬਣੇ ਨੇ, ਅਤੇ ਇਹਨੂੰ ਚੜ੍ਹ ਕੇ ਫਿਰ ਤੁਸੀਂ ਉੱਤੇ ਪਲੇਟਫਾਰਮ 'ਤੇ ਪਹੁੰਚ ਜਾਂਦੇ ਹੋ। ਕਿੱਥੇ ਗਏ ਜਨਾਬ ਇਹਨੂੰ ਯੂਜ਼ ਕਰਨ ਵਾਲੇ, ਇਹ ਜਨਾਬ ਜਿਹੜੇ ਮੁਸਲਮਾਨ, ਹਿੰਦੂ, ਸਿੱਖ, ਖੱਤਰੀ, ਜਿੰਨੀਆਂ ਵੀ ਜ਼ਾਤਾਂ ਦੇ ਲੋਕ ਆ, ਸਟੇਸ਼ਨ ਨੂੰ ਇਸਤੇਮਾਲ ਕਰਕੇ ਸਿਆਲਕੋਟ ਆਉਂਦੇ ਹੁੰਦੇ ਸਨ, ਜੰਮੂ ਤੋਂ ਜਾਂ ਸਿਆਲਕੋਟ ਵਾਲੀ ਵਜ਼ੀਰਾਬਾਦ ਵਾਲੀ ਸਾਈਡ ਤੋਂ ਜੰਮੂ ਜਾਂਦੇ ਹੁੰਦੇ ਸਨ। ਰੋਜ਼ਾਨਾ ਇੱਕ ਟ੍ਰੇਨ ਸੁਬਹ ਜਾਂਦੀ ਸੀ, ਸ਼ਾਮ ਨੂੰ ਵਾਪਸ ਆ ਜਾਂਦੇ ਹੁੰਦੇ ਸੀ। ਇਹ ਜਨਾਬ ਵੇਖੋ ਜੀ, ਉਹਦੇ ਉੱਤੇ ਬਿਲਡਿੰਗ ਦੇ ਉੱਤੇ ਵੀ ਲਿਖਿਆ ਹੈ, ਅੱਜ ਵੀ ਸਿਆਲਕੋਟ ਛਾਉਣੀ। ਇਹ ਲਓ ਜੀ, ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਭੂਤ ਬੰਗਲਾ ਨਹੀਂ ਹੁੰਦਾ, ਅਤੇ ਹੁਣ ਤੁਹਾਨੂੰ ਮੈਂ ਉਹਦੀ ਬਿਲਡਿੰਗ ਦੇ ਅੰਦਰ ਜਾ ਕੇ ਦਿਖਾ ਲਾ ਮਨਾਜ਼ਰ ਅੰਦਰੋਂ। ਇਹ ਦੇਖੋ, ਇਹ ਆ ਗਿਆ ਬਰਾਮਦਾ, ਮੇਰੇ ਲੈਫਟ ਸਾਈਡ 'ਤੇ ਜਿਹੜੇ ਦਰਵਾਜ਼ੇ ਨੇ ਪਲੇਟਫਾਰਮ ਵਾਲੀ ਸਾਈਡ ਜਾਂਦੇ ਨੇ, ਅਤੇ ਇਹ ਦਫ਼ਤਰ। ਓਏ ਹੋਏ, ਜੰਦਰਾ ਚੈੱਕ ਕਰੋ ਜੀ, ਲੋਕ ਚੈੱਕ ਕਰੋ, ਪਤਾ ਨਹੀਂ ਕਿਹੜਿਆਂ ਹੱਥਾਂ ਨਾਲ ਇਹ ਵੱਜਿਆ ਅਤੇ ਕਦੋਂ ਦਾ ਵੱਜਿਆ। ਲੋਕਾਂ ਦਰਵਾਜ਼ਾ ਤੋੜ ਕੇ ਖੋਲ੍ਹ ਲਿਆ, ਲੇਕਿਨ ਲੋਕ ਉੱਥੇ ਹੀ। ਇਹ ਆ ਗਿਆ ਜਨਾਬ ਕਮਰਾ, ਇਹ ਥੱਲੇ ਬੈਂਚ ਲੱਗੇ, ਇਹਨਾਂ 'ਤੇ ਇੱਧਰ ਰੈਕਸ ਨੇ, ਇਹਨਾਂ 'ਤੇ ਕੀ ਲਿਖਿਆ ਜੀ, ਇੱਕ ਮਿੰਟ ਇਹ ਤੁਹਾਨੂੰ ਦੱਸਣਾ। ਅੱਛਾ ਜੀ, ਇਹ ਲਿਖਿਆ ਜੀ ਲੈਟਰਸ ਬੁੱਕ, ਉੱਤੇ ਲਿਖਿਆ ਜੀ ਪਾਰਸਲ ਬੈਗਸ। ਇਹ ਵੀ ਪਾਰਸਲ ਬੈਗਸ, ਕਿਉਂਕਿ ਤਜਾਰਤ ਦੋਸਤੋ ਬਹੁਤ ਜ਼ਿਆਦਾ ਹੁੰਦੀ ਹੁੰਦੀ ਸੀ ਨਾ ਜੰਮੂ ਤੋਂ ਸਿਆਲਕੋਟ ਦੀ। ਜੰਮੂ ਵੀ ਇੱਕ ਵੱਡਾ ਸ਼ਹਿਰ ਸੀ, ਸਿਆਲਕੋਟ ਵੀ ਇੰਡਸਟਰੀਅਲ ਸਿਟੀ ਸੀ, ਇਹ ਸਾਰਾ ਏਰੀਆ ਜਿਹੜਾ ਨਾ ਇਹ ਉਸੇ ਤਰ੍ਹਾਂ ਜਨਾਬ ਵੇਖੋ ਪਿਆ। 75 ਸਾਲ ਹੋ ਗਏ ਨੇ, ਇਹ ਜਨਾਬ ਹਰ ਚੀਜ਼ ਉੱਥੇ ਹੀ ਹੈ, ਯਾਨੀ ਕਿ ਲੋਹੇ ਦੀ ਉੱਤੇ ਛੱਤੀਆਂ ਬਣੀਆਂ, ਸਮਾਨ ਹੀ ਸਮਾਨ ਰੱਖਿਆ ਜਾਂਦਾ ਨਾ ਹਰ ਤਰਫ ਦੋਸਤੋ। ਮੁਲਾਜ਼ਮ ਹੋਣੇ ਨੇ, ਉਹ ਫੜਾ ਫਲਾਣੇ ਦਾ ਸਮਾਨ, ਉਹ ਕਿੱਧਰ ਹੈ ਫਲਾਣੇ ਦਾ, ਅਤੇ ਇਹ ਆ ਗਿਆ ਉਹ ਭੇਜਣਾ। ਲੇਕਿਨ ਅੱਜ ਤੁਸੀਂ ਦੇਖੋ, ਯਾਦਾਂ ਰਹਿ ਗਈਆਂ। ਇਹ ਦੇਖੋ ਜਨਾਬ ਕੁੰਡੇ, ਇਹ ਬਰਾਮਦਾ, ਅਤੇ ਸਾਹਮਣੇ ਪਲੇਟਫਾਰਮ। ਇਹ ਜਨਾਬ ਦੂਸਰਾ ਕਮਰਾ, ਦਫ਼ਤਰ, ਅੱਲਾ ਬਿਹਤਰ ਜਾਣਦਾ ਜੀ ਇੱਥੇ ਕੀ ਸੀ। ਅਸੀਂ ਤਾਂ ਜਨਾਬ ਹੈ ਦੇਖੋ, ਯਾਦਾਂ, ਇਹ ਚੈੱਕ ਕਰੋ ਕਿੱਥੇ ਗਏ ਸਟੇਸ਼ਨ ਮਾਸਟਰ, ਕਿੱਥੇ ਗਏ ਉਸ ਦੌਰ ਦੇ ਗਾਰਡ, ਕਿੱਥੇ ਗਏ ਡਰਾਈਵਰ। ਇਹ ਤਿਜੋਰੀ ਹੈ ਕਰੰਸੀ ਰੱਖਣ ਲਈ, ਅੱਜ ਵੇਖੋ ਉਜਾੜੇ ਪਏ ਨੇ। ਇਹ ਦਰਵਾਜ਼ੇ ਚੈੱਕ ਕਰੋ, ਕੁੰਡੀਆਂ, ਜੰਦਰੇ। ਦੋਸਤੋ ਡਰ ਆਉਂਦਾ ਚੀਜ਼ਾਂ ਵੇਖ ਕੇ, ਲੇਕਿਨ ਮੈਨੂੰ ਡਰ ਇਸ ਲਈ ਨਹੀਂ ਆਉਂਦਾ ਕਿ ਫਿਰ ਮੈਂ ਸੋਚਣਾ ਕਿ ਸਾਡੇ ਬਜ਼ੁਰਗਾਂ ਦੀਆਂ ਯਾਦਾਂ ਨੇ ਇੱਥੇ। ਇੱਥੇ ਬਜ਼ੁਰਗ ਜਿਹੜੇ ਨੇ, ਖਾਓ ਕਿਸੇ ਵੀ ਧਰਮ ਦੇ ਸਨ, ਇਹਨਾਂ ਚੀਜ਼ਾਂ 'ਤੇ ਜਿਹੜਾ ਨਾ ਉਹ ਟਾਈਮ ਗੁਜ਼ਾਰ ਕੇ ਗਏ ਨੇ। ਇਹ ਜਨਾਬ ਨੋਟਿਸ ਬੋਰਡ 'ਤੇ ਇਹ ਖਿੜਕੀ ਨਜ਼ਰ ਆ ਰਹੀ ਹੈ, ਇਹ ਵਿੱਚ ਹੈਗੀ ਹੈ ਟਿਕਟ ਘਰ, ਅਤੇ ਇਹ ਜਨਾਬ ਇਹਦਾ ਵੇ ਆਊਟ ਬਾਹਰ ਜਾਣ ਲਈ, ਇਹ ਵੀ ਖਿੜਕੀ। ਬਜ਼ੁਰਗਾਂ ਦੇ ਉਹਨੇ ਕਿਹਾ, ਬਾਓ ਜੀ ਦਿਓ ਟਿਕਟ ਇੱਕ ਜੰਮੂ ਦੀ, ਇਹ ਟਿਕਟ ਦੇਣਾ ਰਣਬੀਰ ਸਿੰਘਪੁਰਾ ਦੀ, ਇਹ ਟਿਕਟ ਦੇਣਾ ਵਜ਼ੀਰਾਬਾਦ ਦੀ, ਅਤੇ ਇੱਥੇ ਕਿਰਾਇਆ ਨਾਮਾ ਲਿਖਿਆ ਹੋਏਗਾ। ਅਤੇ ਹੁਣ ਇੱਥੇ ਡਰ ਆਉਂਦਾ ਇਕੱਲੇ ਬੰਦੇ ਨੂੰ ਆਉਂਦਿਆਂ, ਛੱਤਾਂ ਵੀ ਉੱਥੇ ਹੀ, ਇੱਟਾਂ ਵੀ ਉੱਥੇ ਹੀ, ਅੱਗ ਜਲਾਉਣ ਵਾਲੀਆਂ ਜਿਹੜੀਆਂ ਸਨ ਆਤਿਸ਼ਦਾਨ, ਉਹ ਵੀ ਦਫ਼ਤਰਾਂ 'ਚ ਮੌਜੂਦ ਨੇ, ਅਤੇ ਨਹੀਂ ਅਗਰ ਤਾਂ ਉਹ ਲੋਕ ਨਹੀਂ।
ਜਿਹੜੇ ਇਹ ਚੀਜ਼ਾਂ ਨੂੰ ਇਸਤੇਮਾਲ ਕਰਦੇ ਸਨ ਜਾਂ ਜਿਨ੍ਹਾਂ ਲੋਕਾਂ ਨੇ ਇਹ ਚੀਜ਼ਾਂ ਬਣਾਈਆਂ ਨੇ। ਇਹ ਦੇਖੋ ਨਾ, ਇਹ ਨਜ਼ਰ ਆ ਰਹੀ ਟਿਕਟ ਘਰ, ਇੱਕ ਸਾਹਮਣੇ ਮੇਰੇ ਟਿਕਟ ਘਰ ਹੈ ਅਤੇ ਵਿਚਕਾਰ ਬਰਾਮਦਾ ਹੈ ਅਤੇ ਮੈਂ ਇਸ ਵੇਲੇ ਦਫ਼ਤਰ ਦੇ ਅੰਦਰ ਮੌਜੂਦ ਹਾਂ। ਇਹ ਜੀ ਉਹ ਪੁਰਾਣਾ ਸਿਗਨਲ, ਉਹਦਾ ਖੰਭਾ, ਜਦੋਂ ਸਿਗਨਲ ਡਾਊਨ ਹੁੰਦੇ ਸਨ ਤਾਂ ਮੈਂ ਚੜ੍ਹ ਕੇ ਸਿਰਫ ਵੇਖਿਆ ਕਿ ਟੁੱਟਦਾ ਕਿ ਨਹੀਂ ਮੇਰੇ ਭਾਰ ਨਾਲ, ਲੇਕਿਨ ਨਹੀਂ। ਇਹ ਜੀ ਸੀੜੀਆਂ ਸਿਗਨਲ ਉੱਤੇ ਚੜ੍ਹਨ ਵਾਲੀਆਂ, ਇਹ ਵੀ ਮੁੱਦਾ ਤੋਂ ਹੀ ਹੈ, ਕਿਸੇ ਨੇ 75 ਸਾਲ ਇਹਨੂੰ ਯੂਜ਼ ਹੀ ਨਹੀਂ ਕੀਤੀਆਂ ਹੋਣੀਆਂ। ਸਿਗਨਲ ਜੋ ਟੁੱਟ ਗਿਆ, ਖੰਭਾ ਹੀ ਰਹਿ ਗਿਆ। ਇਹ ਦੇਖੋ ਜੀ, ਇੱਥੋਂ ਚੈਨ ਜੀ ਤਾਂ ਜਾਂਦੀ ਹੁੰਦੀ ਸੀ, ਅਤੇ ਇਹ ਇੱਟਾਂ ਯਾਦਾਂ ਹੀ ਰਹਿ ਗਈਆਂ ਜੀ। ਕਿੱਥੇ ਗਏ ਸਿਗਨਲ ਡਾਊਨ ਕਰਨ ਵਾਲੇ, ਕਿੱਥੇ ਹੋਣਗੇ? ਇਹ ਦੋਸਤੋ ਪਲੇਟਫਾਰਮ ਦੇ ਉੱਤੇ ਮੈਂ ਚੱਲ ਰਿਹਾ ਇਸ ਵੇਲੇ, ਇਹ ਲੋਕ ਰਸਤੇ ਬਣਾਏ ਨੇ ਪਿੰਡਾਂ 'ਚ ਜਾਣ ਵਾਸਤੇ ਮੋਟਰਸਾਈਕਲਾਂ ਦੇ। ਇਹ ਜਨਾਬ ਉਹਨਾਂ ਬਜ਼ੁਰਗਾਂ ਦੀਆਂ ਯਾਦਾਂ ਜਿਨ੍ਹਾਂ ਦੀਆਂ ਇੱਥੇ ਪੈਰ ਲੱਗੇ ਨੇ, ਜਿਨ੍ਹਾਂ ਦੀਆਂ ਇੱਥੇ ਸਫ਼ਰ ਦੀਆਂ ਯਾਦਾਂ ਨੇ। ਇਹ ਪਿੰਡ ਡਾਲੋ ਵਾਲੀ ਅਤੇ ਇਹ ਦੋ ਲਾਈਨਾਂ ਅੱਗੇ, ਇਹ ਝਾੜੀਆਂ ਅਤੇ ਇਹ ਜਨਾਬ ਮੈਨੂੰ ਲੱਗਦਾ ਕੋਈ ਖੂਹੀ ਨਜ਼ਰ ਆ ਰਹੀ ਹੈ ਪਲੇਟਫਾਰਮ ਦੇ ਉੱਤੇ, ਖੂਹੀ, ਕਿਉਂਕਿ ਉਦੋਂ ਨਲਕਾ ਤਾਂ ਹੋਣਾ ਕੋਈ ਨਹੀਂ ਅਤੇ ਖੂਹੀ ਫੈਲਾਈ ਸੀ ਤਾਂ ਕਿ ਇੱਥੋਂ ਮੁਸਾਫਰ ਪਾਣੀ ਪੀਣ। ਓਏ ਹੋਏ, ਵੇਨੇ ਜੀ ਅੰਦਰ ਪਾਣੀ ਹੈ ਕਿ ਨਹੀਂ, ਖੂਹੀ ਦੇ ਅੰਦਰ ਪਾਣੀ ਹੈ ਕਿ ਨਹੀਂ, ਹੁਣੇ ਹੀ ਪਤਾ ਲੱਗ ਜਾਂਦਾ ਇਹ। ਓਏ ਹੋਇਆ, ਵਿੱਚ ਦਰਖਤ ਉੱਗੇ ਨੇ ਜੀ, ਖੂਹੀ ਦੇ ਅੰਦਰ ਦਰਖਤ ਉੱਗੇ ਨੇ ਅਤੇ ਖੂਹੀ ਦੇ ਅੰਦਰ ਪਾਣੀ ਹੈ। ਇਹ ਲਓ ਜੀ, ਇਹ ਪਾਣੀ ਨਾਲ ਖੂਹੀ ਭਰੀ ਜੇ, ਲੇਕਿਨ ਗੰਦਾ, ਬਹੁਤ ਗੰਦ ਪਿਆ ਖੂਹੀ ਦੇ ਵਿੱਚ। ਇਹ ਵੀ ਜਨਾਬ ਦੇਖੋ ਤੁਸੀਂ, 100 ਸਾਲ ਤੋਂ ਜ਼ਿਆਦਾ ਅਰਸਾ ਅਤੇ ਅੱਜ ਵੀ ਮੌਜੂਦ ਹੈ, ਪਾਣੀ ਪੀਂਦੇ ਹੋਣਗੇ ਬੋਕਿਆਂ ਦੇ ਨਾਲ, ਲੱਗਦਾ ਇੱਥੋਂ ਦੀ ਹੱਥੀ ਇਹਦੀ ਲੱਗੀ ਹੋਏਗੀ, ਇਹ ਹੱਥੀ ਲੱਗੀ ਹੋਏਗੀ ਅਤੇ ਉਹਨੂੰ ਗੇੜ ਕੇ ਤਾਂ ਪਾਣੀ ਆਉਂਦਾ ਹੈਗਾ ਬੋਕਾ ਬਾਹਰ, ਅਤੇ ਇੱਕ ਕੱਢਦਾ ਹੋਣਾ ਅਤੇ ਬੱਚਿਆਂ ਨੂੰ ਵੀ ਪਿਆਲਦਾ ਨਾ ਪਾਣੀ, ਆਪਣਿਆਂ ਨੂੰ, ਆਪਣੀਆਂ ਜਨਾਨੀਆਂ ਨੂੰ। ਅਤੇ ਅੱਜ ਇਹ ਖੂਹੀ ਜਨਾਬ ਹੈ ਬਈ ਯਾਰੋ ਮਦਦਗਾਰ, ਝਾੜੀਆਂ ਦੇ ਵਿੱਚ ਲੁਕੀ ਪਈ ਹੈ, ਕੋਈ ਜਨਾਬ ਹਾਲ ਨਹੀਂ, ਉਜਾੜੇ ਪੈ ਗਏ ਨੇ ਜੀ ਇਸ ਸਟੇਸ਼ਨ 'ਤੇ, ਟ੍ਰੇਨ ਸਰਵਿਸ ਬੰਦ ਹੋ ਗਈ ਅਤੇ ਜੱਗ ਜਿਉਂਦਿਆਂ ਦੇ ਮੇਲੇ। ਇੱਥੇ ਜਨਾਬ ਟ੍ਰੇਨ ਚੱਲਦੀ ਹੁੰਦੀ ਅਤੇ ਅੱਜ ਆ ਪਲੇਟਫਾਰਮ ਬਿਹਤਰੀਨ ਹੁੰਦਾ। ਇਹ ਦੇਖੋ ਨਾ, ਇਹ ਲਾਈਨ ਹੈਗੀ ਮੇਰੇ ਲੈਫਟ ਸਾਈਡ 'ਤੇ, ਅਤੇ ਉਹ ਉੱਪਰਾਂ ਸੜਕ ਏ ਰੋਡ ਏ ਪਿੰਡ ਡਾਲੋ ਵਾਲੀ ਨੂੰ ਜਾਣ ਵਾਸਤੇ। ਇਹ ਲਾਈਟਾਂ ਜੀ ਲੈਂਪ ਇਹਦੇ 'ਚ ਰੱਖੇ ਜਾਂਦੇ ਸਨ ਦੀਵੇ, ਅਤੇ ਇਹ ਪਲੇਟਫਾਰਮ, ਪਿੱਛੇ ਬਿਲਡਿੰਗ, ਉਸ ਬਿਲਡਿੰਗ ਦੇ ਤੁਹਾਨੂੰ ਮੈਂ ਹੋਰ ਕੁਛ ਕਮਰੇ ਵਿਖਾ ਲਵਾਂ ਜਾ ਕੇ। ਇਹ ਚੈੱਕ ਕਰੋ ਜੀ, ਇਹ ਬਰਾਮਦਾ ਅਤੇ ਇਹ ਕਮਰਾ ਲੋਹੇ ਦਾ ਗੇਟ ਇਹਨੂੰ ਲੱਗਿਆ, ਸਾਰਾ ਮੋਟਾ ਲੋਹਾ ਲੱਗਾ ਅਤੇ ਕੁੰਡਾ ਵੀ ਵੱਡਾ ਲੋਹੇ ਦਾ। ਓਏ ਹੋਏ, ਇਹ ਚੈੱਕ ਕਰੋ ਜੀ, ਕਿਆ ਬਾਤ ਹੈ, ਕਿੰਨਾ ਹੱਥਾਂ ਨਾਲ ਖੁੱਲ੍ਹਦਾ ਹੋਏਗਾ ਅਤੇ ਬੰਦ ਹੁੰਦਾ ਹੋਏਗਾ। ਲਓ ਜੀ, ਇਹ ਲਾਈਨ ਏ, ਇਹਦੇ ਥੱਲੇ ਵੀ ਛੋਟਾ ਜਿਹਾ ਬ੍ਰਿਜ, ਇਹ ਕੋਈ ਲੱਭਣੇ ਆ ਕਿ ਬ੍ਰਿਜ ਕਿਦੋਂ ਦਾ ਬਣਿਆ ਅਤੇ ਕਿਹੜੀ ਕੰਪਨੀ ਦਾ ਬਣਿਆ। ਇਹ ਫੱਟੇ ਪੁਰਾਣੇ ਗਲ ਗਏ ਨੇ ਫੱਟੇ ਜਨਾਬ, ਇਹ ਚੈੱਕ ਕਰੋ, ਸਾਰੀ ਬਾਤ ਹੈ ਜੀ 1890 ਦੇ ਵਿੱਚ ਇਹ ਫੱਟੇ ਪਏ ਹੋਣਗੇ, ਅਤੇ ਇਹਨਾਂ ਦਾ ਹੁਣ ਕੀ ਰਹਿ ਗਿਆ ਹੋਏਗਾ। ਇਹ ਛੋਟਾ ਜਿਹਾ ਕੋਈ ਨਾਲਾ ਟਾਈਪ ਹੈ, ਅਤੇ ਇਹ ਜਨਾਬ ਹੁਣ ਮੈਂ ਥੱਲੇ ਜਾਂਦਾ, ਇਹ ਬ੍ਰਿਜ ਦੇ ਥੱਲੀ ਸਾਈਡ 'ਤੇ ਜਿਹੜੇ ਲੱਗੇ ਨੇ ਇਹ ਵੱਡੇ ਗਾਰਡਨ। ਇਹ ਲਿਖਿਆ ਜੀ ਕਿ ਲਾਂਗਸ ਸ਼ਾਇਰ ਸਟੀਲ, ਕੀ ਲਿਖਿਆ ਜੀ, ਸਟੀਲ ਕੰਪਨੀ ਲਿਮਿਟਿਡ ਸਕੋਟਲੈਂਡ। ਲਓ ਜੀ, ਇਹ ਸਕੋਟਲੈਂਡ, ਇਹ ਵੀ ਇੰਗਲੈਂਡ ਦੇ ਜਿਹੜੇ ਨਾ, ਉਹ ਇਹ ਕੰਪਨੀ ਦਾ ਨਾਂ ਲਿਖਿਆ ਜੀ ਲਨਾਕਸ਼ਾਇਰ ਸਟੀਲ ਕੰਪਨੀ ਲਿਮਿਟਿਡ ਸਕੋਟਲੈਂਡ। ਇਹ ਜੀ ਵੱਡਾ ਗਾਰਡਰ ਜਿਹੜਾ ਬ੍ਰਿਜ ਦੇ ਥੱਲੇ ਨਹੀਂ ਹੁੰਦਾ, ਇਹ ਉਹ ਤਾਂ ਥੱਲੇ ਪਾਣੀ, ਬਲਕਿ ਪਾਣੀ ਵੀ ਨਹੀਂ ਚੜ੍ਹਦੇ, ਇਹ ਉੱਤੇ ਛੋਟਾ ਗਾਰਡਰ ਜਿਹਦੇ 'ਤੇ ਟ੍ਰੇਨ ਚੱਲਦੀ ਹੈ। ਦੋਸਤੋ ਵੇਖੋ ਕਿੱਥੇ ਕਿੱਥੇ ਜਾ ਕੇ ਕਿੰਨੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾ ਲੈਣਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਅੱਛੇ ਅੱਛੇ ਕਮੈਂਟ ਕਰਿਆ ਕਰੋ, ਕੋਈ ਗਲਤੀ ਕੁਤਾਹੀ ਅਗਰ ਹੋ ਜਾਂਦੀ ਹੈ ਨਾ ਤਾਂ ਉਹਨੂੰ ਇਗਨੋਰ ਕਰ ਦਿਆ ਕਰੋ, ਮਿਹਨਤ ਜਿਹੜੀ ਹੈ ਨਾ ਉਹਨੂੰ ਵੇਖਿਆ ਕਰੋ। ਸਿਰਫ ਕਹਿੰਦਾ ਕਿ ਤੁਸੀਂ ਹਿਸਟਰੀ ਨਾਲ ਜੁੜੇ ਰਹੋ, ਜਾਂ ਜਿਹੜੀ ਚੀਜ਼ਾਂ ਤੁਹਾਨੂੰ ਬਜ਼ੁਰਗਾਂ ਨੇ ਦੱਸੀਆਂ ਨੇ, ਦਾਦੇ ਨੇ, ਅੱਬੇ ਨੇ, ਪੜਦਾਦੇ ਨੇ, ਅਤੇ ਉਹ ਤੁਹਾਨੂੰ ਪਤਾ ਲੱਗੇ ਕਿ ਅੱਛਾ ਅੱਛਾ ਇਹ ਨੇ ਉਹ ਚੀਜ਼ਾਂ ਜਿਨ੍ਹਾਂ ਦਾ ਸਾਡੇ ਵੱਡੇ ਜ਼ਿਕਰ ਕਰਦੇ ਰਹੇ ਨੇ। ਉਹ ਇਹ ਚੈੱਕ ਕਰੋ ਜੀ, ਪੁਰਾਣੇ ਲੋਹੇ ਦੇ ਜਿਹੜੇ ਥੱਲੇ
ਬਾਲੇ ਸਨ ਇਹ ਤੇ ਹੋ ਗਏ ਸੀਮਟ ਦੇ ਇਹ ਨਵੀਂ ਇਹ ਪੁਰਾਣਾ ਹੈਗਾ ਇਹ ਤੇ ਕੀ ਲਿਖਿਆ ਜੀ ਇਹ ਲਿਖਿਆ ਜੀ 7SR ਪਤਾ ਨਹੀਂ ਕੀ ਇਹਦਾ ਮਤਲਬ ਹੈ ਅਤੇ ਇਹ ਗਾਡਰ ਇਹਦੇ 'ਤੇ ਵੀ ਕੁਛ ਲਿਖਿਆ ਚੈੱਕ ਕਰੋ ਜੀ ਦੋਸਤੋ ਇਹ ਗਾਡਰ ਦੇ ਚੱਲਣ ਦਾ ਮਕਸਦ ਇਹ ਵੇ ਕਿ ਮੈਂ ਵੇਖ ਸਕਾਂ ਕਿ ਕਿਸ ਕਾਬਲ ਹੈ ਕਿਉਂਕਿ ਇਹ ਹੁਣ ਇੱਥੇ ਟ੍ਰੇਨ ਬਿਲਕੁਲ ਬਹਾਲ ਨਹੀਂ ਹੋ ਸਕਦੀ ਅਗਰ ਬਹਾਲ ਹੋਏ ਤਾਂ ਇਹ ਨਵਾਂ ਟਰੈਕ ਸਾਰਾ ਵਿਛੇਗਾ ਇਹ ਸਾਰੇ ਟੁੱਟ ਚੁੱਕਿਆ ਇਹਦੇ ਸਰਵੇ ਹੋ ਚੁੱਕਿਆ 2014-15 ਦੇ ਸਰਵੇ ਹੋਇਆ ਸੀ ਅਤੇ ਗੌਰਮੈਂਟ ਆਫ ਪਾਕਿਸਤਾਨ ਮਹਿਕਮਾ ਰੇਲਵੇ ਨੇ ਕਿਹਾ ਸੀ ਕਿ ਇਹ ਸਾਰਾ ਨਵੇਂ ਸਿਰੇ ਤੋਂ ਬਿਲੀਅਨਸ ਆਫ ਡਾਲਰਸ ਚਾਹੀਦੇ ਨੇ ਸਾਰਾ ਟਰੈਕ ਜੰਮੂ ਤੱਕ ਬਣਾਉਣ ਵਾਸਤੇ ਅਗਰ ਬਣਾਇਆ ਗਿਆ ਇਹ ਪੁਲ ਅੱਜ ਵੀ ਮੌਜੂਦ ਹੈ ਇਹ ਦੇਖੋ ਨਾ ਇੱਟਾਂ ਫਟੇ ਉਹ ਦੇਖੋ ਜਨਾਬ ਬਜ਼ੁਰਗਾਂ ਦੀਆਂ ਯਾਦਾਂ ਜਦੋਂ ਟ੍ਰੇਨ ਪੁਲ ਦੇ ਉੱਤੋਂ ਦੀ ਜਾਂਦੀ ਹੋਏਗੀ ਕਾਲੇ ਇੰਜਨ ਵਾਲੀ ਫਰਾਟੇ ਭਰਦੀ ਕਿਉਂਕਿ ਉਦੋਂ 4 ਡੱਬੇ ਉਹਦੇ ਹੁੰਦੇ ਸਨ ਜਿਹੜੇ ਬਜ਼ੁਰਗ ਦੱਸਦੇ ਅਤੇ ਸਟੀਮ ਇੰਜਨ ਕਾਲਾ ਇੰਜਨ ਅਤੇ ਇਹ ਉਹਦੀ ਲਾਈਨ ਉੱਤੇ ਮਿੱਟੀ ਰੇਤ ਅਤੇ ਪਤਾ ਨਹੀਂ ਕੀ ਕੁਛ ਆ ਗਿਆ ਇਹ ਸਿਆਲਕੋਟ ਵਾਲੀ ਸਾਈਡ ਹੈ ਸਿਆਲਕੋਟ ਸਿਟੀ ਨੂੰ ਵੇਖੋ ਜੀ ਕੋਈ ਦੱਸ ਸਕਦਾ ਕਿ ਇੱਥੇ ਕਦੀ ਲਾਈਨ ਹੁੰਦੀ ਸੀ ਜਾਂ ਜਿਹੜਾ ਕਿ ਰਾਜਿਆਂ ਮਹਾਰਾਜਿਆਂ ਦਾ ਜੰਮੂ ਸ਼ਹਿਰ ਸੀ ਉੱਥੇ ਟ੍ਰੇਨ ਚੱਲਦੀ ਹੋਏਗੀ ਇਹ ਚੈੱਕ ਕਰੋ ਇਹ ਜਨਾਬ ਦੇਖੋ ਇਹਨਾਂ ਦੇ ਵਿੱਚ ਲਾਈਨ ਹੈ ਇਹ ਰੇਲਵੇ ਲਾਈਨ ਹੈ ਇੱਥੇ ਕਿਤੇ ਨਜ਼ਰ ਆਏਗੀ ਇਹ ਨਜ਼ਰ ਆਉਣੀ ਸ਼ੁਰੂ ਹੋ ਗਈ ਨਾ ਉਹ ਇੱਕ ਗਾਰਡਨ ਨਜ਼ਰ ਆ ਰਿਹਾ ਦੂਸਰਾ ਗਾਰਡਨ ਇਹ ਵੇ ਇਹ ਜੇ ਇਹਦੇ ਵਿੱਚ ਲਾਈਨ ਜੰਮੂ ਤੋਂ ਸਿਆਲਕੋਟ ਬਰਾਸਤਾ ਜੰਮੂ ਤੋਂ ਵਜ਼ੀਰਾਬਾਦ ਬਰਾਸਤਾ ਸਿਆਲਕੋਟ ਇਹ ਉਹ ਟਰੈਕ ਹੈ ਹਾਲੇ ਵੀ ਦੋਸਤੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ ਤਾਂ ਫਿਰ ਤੁਹਾਡੇ ਤਾਵਨ ਦਾ ਕੀ ਫਾਇਦਾ ਹੋਇਆ ਚੈਨਲ ਸਬਸਕ੍ਰਾਈਬ ਕਰੋ ਦੋਸਤਾਂ ਨੂੰ ਵਾਲਿਆ ਕਰੋ ਇਹ ਮੈਂ ਤੁਹਾਨੂੰ ਬੜੀ ਹੀ ਮਿਹਨਤ ਨਾਲ ਵੀਡੀਓ ਦਿਖਾ ਰਿਹਾ ਵਾਂ ਠੀਕ ਹੈ ਨਾ ਪੰਜਾਬੀ ਜ਼ਬਾਨ ਬੋਲਣਾ ਕਿਉਂਕਿ ਬਹੁਤ ਸਾਰੇ ਦੋਸਤ ਨੇ ਜਿਨ੍ਹਾਂ ਨੇ ਪੰਜਾਬੀ ਦੀ ਜਿਹੜੀਆਂ ਰਿਕੁਐਸਟਾਂ ਕਰਦੇ ਨੇ ਅਤੇ ਫਿਰ ਉਹ ਮੈਂ ਪੰਜਾਬੀ ਦੇ ਵਿੱਚ ਬਣਾ ਦਿੰਦਾ ਇਹ ਜਨਾਬ ਚੈੱਕ ਕਰੋ ਇਹਨਾਂ ਬਰਾਮਦਿਆਂ 'ਚ ਫਿਰ ਕੇ ਮੈਨੂੰ ਉਹਨਾਂ ਬਜ਼ੁਰਗਾਂ ਦੀ ਯਾਦ ਆਉਣੀ ਸ਼ੁਰੂ ਹੋ ਗਈ ਹੈ ਜਿਹੜੇ 1947 ਤੋਂ ਪਹਿਲੇ ਇੱਥੋਂ ਸਫ਼ਰ ਕਰਦੇ ਰਹੇ ਨੇ ਖਾ ਉਹਨਾਂ ਦਾ ਤਾਲਾ ਕਿਸੇ ਵੀ ਧਰਮ ਨਾਲ ਸੀ ਅੱਜ ਹੈ ਨਹੀਂ ਦੋਸਤੋ ਇਹ ਜਿਹੜੀ ਲਾਈਨ ਹੈਗੀ ਨਾ 1935 ਦਾ ਜਿਹੜਾ ਟਾਈਮ ਟੇਬਲ ਉਹਦੇ ਮੁਤਾਬਕ 4 ਡੱਬਿਆਂ ਦੀ ਟ੍ਰੇਨ ਚੱਲੇਗੀ ਅਤੇ ਉਹਦੇ 2 ਡੱਬੇ ਵਜ਼ੀਰਾਬਾਦ ਆਨ ਕਰਨਗੇ ਅਤੇ 2 RID ਅੱਗੇ ਸਿਆਲਕੋਟ ਸਟੇਸ਼ਨ 'ਤੇ ਹੋਣਗੇ ਅਤੇ ਇੱਥੇ ਕੁੱਲ ਮਿਲਾ ਕੇ 4 ਹੋ ਜਾਣਗੇ 4 ਫਿਰ ਜਿਹੜਾ ਨਾ ਉਹ ਸਿਆਲਕੋਟ ਅਤੇ ਜੰਮੂ ਦੇ ਦਰਮਿਆਨ ਜਿਹੜੇ ਨਾ ਤਵੀ ਤੱਕ ਉਹ ਜਾਣਗੇ ਅਤੇ ਇਹਦਾ ਜਿਹੜਾ ਸਿਆਲਕੋਟ ਤੋਂ ਹੈਗਾ ਸੀ ਉਹ 90 ਮਿੰਟ ਦਾ ਦੌਰਾਨੀਆ ਸੀ ਅਤੇ ਇਹਦੇ ਜਿਹੜੇ ਸਟੇਸ਼ਨ ਆਉਂਦੇ ਸਨ ਉਹ ਸਿਆਲਕੋਟ ਅਤੇ ਸਿਆਲਕੋਟ ਕੈਂਟ ਜਿਹਨੂੰ ਡਾਲੋਵਾਲੀ ਕਿਹਾ ਜਾਂਦਾ ਸੀ ਸਚੀਦਗੜ੍ਹ ਰਣਬੀਰ ਸਿੰਘਪੁਰਾ ਮੀਰਾਂ ਸਾਹਿਬ ਔਰ ਜੰਮੂ ਕੰਟੋਨਮੈਂਟ ਇਹ ਸਟੇਸ਼ਨ ਸਨ ਜਿਹੜੇ ਇਸ ਲਾਈਨ 'ਤੇ ਜਿੱਥੇ ਟ੍ਰੇਨ ਚੱਲਦੀ ਹੁੰਦੀ ਸੀ ਅਤੇ ਪਾਕਿਸਤਾਨ ਵਾਲੀ ਸਾਈਡ 'ਤੇ ਜਿਹੜਾ ਆਖਰੀ ਸਟੇਸ਼ਨ ਸੀ ਉਹ ਹੈ ਵੇ ਸਿਆਲਕੋਟ ਕੰਟੋਨਮੈਂਟ ਜਿਹੜਾ ਤੁਹਾਨੂੰ ਵਹਾ ਰਿਹਾ ਇਹਨੂੰ ਡਾਲੋਵਾਲੀ ਕਿਹਾ ਜਾਂਦਾ ਸੀ ਜਦਕਿ ਜੰਮੂ ਸਟਾਰਟ ਹੁੰਦੇ ਹੀ ਜਿਹੜਾ ਨਾ ਉਹ ਆ ਜਾਂਦਾ ਹੁੰਦਾ ਸੀ ਰਣਬੀਰ ਸਿੰਘਪੁਰਾ ਅਤੇ ਉਹ ਵੀ ਹੁਣ ਸਟੇਸ਼ਨ ਅਲੱਗ ਦਿੱਤਾ ਜਾਂਦਾ ਕਿ ਸਾਲ ਦੇ ਵਿੱਚ ਨੇ ਮੈਂ ਤਾਂ ਇਹ ਸਟੇਸ਼ਨ ਆਪਣੇ ਇਲਾਕੇ 'ਚ ਹੀ ਵਾਗ ਬਖਾਲ ਸਕਦਾ ਜਿੱਥੋਂ ਤੱਕ ਮੇਰੀ ਐਕਸੈਸ ਹੈਗੀ ਹੈ ਉਸ ਤੋਂ ਬਾਅਦ ਫਿਰ ਜਨਾਬ 18 ਸਤੰਬਰ 1945 ਨੂੰ ਇਹ ਸਟੇਸ਼ਨ ਜਿਹੜਾ ਨਾ ਜਿਹੜੀ ਟ੍ਰੇਨ ਸਰਵਿਸ ਉਹ ਬੰਦ ਹੋ ਗਈ ਕੱਟਵਾਟ ਸ਼ੁਰੂ ਹੋ ਗਈ ਬਹੁਤ ਸਾਰੀਆਂ ਲਾਸ਼ਾਂ ਜਿਹੜੀਆਂ ਨੇ ਉਹ ਇਸ ਸਟੇਸ਼ਨ 'ਤੇ ਵੀ ਆਈਆਂ ਜੰਮੂ ਵਾਲੀ ਸਾਈਡ ਤੋਂ ਕਿਉਂਕਿ ਜੰਮੂ ਦੇ ਵਿੱਚ ਡੋਗਰਾ ਫੌਜ ਨੇ ਬਹੁਤ ਸਾਰੇ ਮੁਸਲਮਾਨਾਂ ਦਾ ਕਤਲੇਆਮ ਵੀ ਕੀਤਾ ਸੀ ਅਤੇ ਫਿਰ ਟ੍ਰੇਨ ਸਰਵਿਸ ਪਾਕਿਸਤਾਨੀ ਹਕੂਮਤ ਨੂੰ ਮਜਬੂਰਨ ਬੰਦ ਕਰਨੀ ਪਈ ਲੇਕਿਨ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਕਿਹਾ ਗਿਆ ਜੰਮੂ ਦੇ ਮਹਾਰਾਜਾ ਨੇ ਕਿ ਮੁਆਹਦੇ ਦੀ ਖਿਲਾਫ ਵਰਜ਼ੀ ਨੂੰ ਚੱਲਣਾ ਚਾਹੀਦਾ ਸੀ ਲੇਕਿਨ ਕਿਸ ਤਰ੍ਹਾਂ ਚੱਲਦੀ ਜਦੋਂ ਹਾਲਾਤ ਹੀ ਕਤਲੋ ਗਾਰਤ ਦੇ ਉੱਤੇ ਸਾਰੇ ਪਹੁੰਚ ਚੁੱਕੇ ਸਨ ਦੋਵਾਂ ਸਾਈਡਾਂ 'ਤੇ ਕੱਟਵਟ ਸ਼ੁਰੂ ਹੋ ਗਈ ਅਤੇ ਜਨਾਬ ਦੁੱਖਾਂ ਦੀਆਂ ਦਾਸਤਾਨਾਂ ਇਹ ਜਨਾਬ ਫਿਰ ਅੱਜ ਇਹਦਾ ਮੁਸਤਕਬਿਲ ਕੋਈ ਨਜ਼ਰ ਨਹੀਂ ਆ ਰਿਹਾ ਇਹਦੇ ਨਾਲ ਨਾਲ ਦੋਸਤੋ ਜਿਹੜਾ ਹੈਗਾ ਸੀ ਨਾ ਪਾਕਿਸਤਾਨ ਅਤੇ ਇੰਡੀਆ ਦੀ ਹਕੂਮਤਾਂ ਦੇ ਦਰਮਿਆਨ ਇੱਕ ਆਗਰਾ ਸਮਿਟ ਹੋਇਆ ਸੀ 2001 ਜੁਲਾਈ 2001 ਦੇ ਵਿੱਚ ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਦੋਵਾਂ ਮੁਲਕਾਂ ਦੀ ਤਜਾਰਤ ਨੂੰ ਵਧਾਉਣ ਵਾਸਤੇ ਇਹ ਜੰਮੂ ਸਿਆਲਕੋਟ ਲਾਈਨ ਵੀ ਬਹਾਲ ਕੀਤੀ ਜਾਏ ਲੇਕਿਨ ਫਿਰ ਇੱਥੇ ਕੰਮ ਨਾ ਹੋਇਆ ਹੁਣ ਤੱਕ ਕੋਈ ਚੱਕਰ ਹੀ ਨਹੀਂ ਹੈਗਾ ਅਤੇ ਅੱਗੋਂ ਵੀ ਲੱਗਦਾ ਕਿ ਫਿਲਹਾਲ ਇਹਦੇ 'ਤੇ ਕੋਈ ਕੰਮ ਨਹੀਂ ਹੋ ਸਕਦਾ ਇਹ ਸੀ ਦੋਸਤੋ ਅੱਜ ਦੀ ਵੀਡੀਓ ਜਿਹਦੇ 'ਚ ਤੁਹਾਨੂੰ ਮੈਂ ਬਜ਼ੁਰਗਾਂ ਦੀਆਂ ਯਾਦਾਂ ਵੀ ਸ਼ੇਅਰ ਕੀਤੀਆਂ ਏਰੀਆ ਪਸਮੰਦਰ ਵੀ ਕੋਈ ਦੱਸਿਆ ਉਮੀਦ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰੋ ਆਪਣਾ ਢੇਰ ਸਾਰਾ ਖਿਆਲ ਰੱਖਣਾ ਅੱਲਾ ਹਾਫਿਜ਼